ਹਾਂਜੀ ਬਿਕਰਮ ਜੀ, ਤੁਸੀਂ ਦੱਸੋਗੇ ਕਿਵੇਂ ਤੁਹਾਨੂੰ ਪਤਾ ਲੱਗਿਆ ਸੀ ਬੈਰੇਟਿਕ ਸਰਜਰੀ ਬਾਰੇ, ਕਿਵੇਂ ਤੁਸੀਂ ਡਿਸਾਈਡ ਕੀਤਾ ਸੀ? ਥੋੜ੍ਹੀ ਜਿਹੀ ਕੈਨੇਡਾ ਦੇ ਵਿੱਚ ਮੈਂ ਰਿਸਰਚ ਕੀਤੀ ਸੀ ਇਸ ਬਾਰੇ, ਰਾਈਟ। ਤੇ ਫਿਰ ਇੱਥੇ ਪੰਜਾਬ ਆਇਆ ਤੇ ਆਣ ਕੇ ਫਿਰ 2-3 ਸੈਂਟਰ ਮੈਂ ਓਕੇ ਓਕੇ। ਅੱਛਾ। ਵਿਜ਼ਿਟ ਕੀਤੇ ਰਾਈਟ। ਤੇ ਫਿਰ ਅਲਟੀਮੇਟਲੀ ਮੈਂ ਤੁਹਾਡੇ ਜੋ ਤੁਹਾਡੀ ਪਰਸੈਪਸ਼ਨ ਸੀਗੀ ਦਿਮਾਗ 'ਚ, ਉਹ ਸਾਰਾ ਫਿਰ ਤੁਹਾਨੂੰ ਸਹੀ ਇੱਥੇ ਮਿਲਿਆ ਸਾਰਾ? ਬਿਲਕੁਲ ਜੀ, ਦੈਟਸ ਵਾਈ ਆਮ ਅੱਛਾ, ਪ੍ਰੈਫਰਿੰਗ ਤੇ ਅੱਜ ਤੁਸੀਂ ਆਪਣੇ ਫਰੈਂਡ ਨੂੰ ਵੀ ਲੈ ਕੇ ਆਏ ਹੋ, ਤੇ ਟੂ ਕਿੰਨੀ ਦੇਰ ਹੋ ਚੁੱਕੀ ਤੁਹਾਡੀ ਸਰਜਰੀ ਨੂੰ? 1.5 ਸਾਲ ਹੋ ਗਏ। ਅੱਛਾ, ਹਾਂਜੀ। ਤੇ ਕਿਵੇਂ ਤੁਸੀਂ ਕੀ ਐਕਸਪੀਰੀਅੰਸ ਰਿਹਾ ਤੁਹਾਡਾ, ਕੀ ਫੀਲ ਕਰਦੇ ਹੋ ਤੁਸੀਂ? ਓਵਰਆਲ ਇਟ ਵਾਸ ਵੈਰੀ ਗੁੱਡ। ਓਕੇ, ਤੇ ਕਿੰਨਾ weight ਘਟਿਆ ਤੁਹਾਡਾ ਨੈਟ? ਆਲਮੋਸਟ 36 ਕਿਲੋ। 36 ਕਿਲੋਜ਼। ਹਾਂਜੀ। ਓਕੇ, ਤੇ ਕੀ ਫਰਕ ਲੱਗਦਾ ਆਪਾਂ ਨੂੰ ਇਹ weight ਘਟਣ ਨਾਲ ਤੁਹਾਡੀ ਜਿਹੜੀ ਕੁਆਲਿਟੀ ਆਫ ਲਾਈਫ ਹੈ ਜਿਹੜੀ ਪਹਿਲਾਂ ਬਹੁਤ ਸੀ ਵਧੀਆ ਹੁੰਦਾ, ਕੀ ਬਹੁਤ ਐਗਜ਼ੈਕਟਲੀ ਵਾਟ ਇਜ਼ ਦ ਡਿਫਰੈਂਸ? ਕੌਨਫੀਡੈਂਸ ਬਹੁਤ ਵਧੀਆ ਹੁਣ ਆਪਣੇ ਆਪ 'ਚ। ਓਕੇ। ਹਾਂਜੀ, ਤੇ ਹੋਰ ਬਾਕੀ ਜਿਹੜੇ ਰੋਜ਼ ਦੇ ਕੰਮ ਸੀਗੇ ਅੱਗੇ ਇਹਨਾਂ ਨੂੰ ਕਰਨ ਤੇ ਤਕਲੀਫ ਹੁੰਦੀ ਸੀ, ਹਾਂ ਹਾਂ। ਉਹ ਬਿਲਕੁਲ ਨਾਰਮਲ ਹੋਣ ਲੱਗ ਪਿਆ। ਰਾਈਟ। ਹਾਂਜੀ। ਖਾਣ 'ਚ ਤਾਂ ਨਹੀਂ ਕੋਈ ਐ ਫੀਲ ਕਰਦੇ ਵੀ ਖਾਧਾ ਨਹੀਂ ਨਹੀਂ ਜਾਂਦਾ ਪੂਰਾ, ਜਾਂ ਨਹੀਂ ਬਿਲਕੁਲ ਸੈਟੀਸਫਾਈਡ ਖੁਸ਼ੀ ਮਿਲ ਜਾਂਦੀ ਹੈ ਹਾਂਜੀ, ਖਾ ਖੁਸ਼ੀ ਕੇ, ਮਿਲ ਜਾਂਦੀ ਉਹਨਾਂ ਹੈ। ਖਾ ਲੈਂਦੇ ਆ? ਹਾਂਜੀ ਬਿਲਕੁਲ ਕਿਉਂਕਿ ਮੇਨ ਜਿਹੜਾ ਬੈਰੇਟਿਕ ਸਰਜਰੀ ਹੈ ਨਾ, ਇਹ ਡਿਜ਼ਾਈਨਿੰਗ ਵਾਲਾ ਕੰਮ ਆ। ਜੀ। ਕਿਉਂਕਿ ਜੇ ਥੋੜਾ ਟਾਈਟ ਜ਼ਿਆਦਾ ਹੋ ਜਾਂਦਾ, ਫਿਰ ਖਾਧਾ ਨਹੀਂ ਗਿਆ, ਫਿਰ ਬੰਦਾ ਉਦਾਸ ਹੋ ਜਾਂਦਾ, ਜੀ। ਕਿਉਂਕਿ ਆਪਾਂ ਨੂੰ ਖਾਣ ਨਾਲ ਖੁਸ਼ੀ ਮਿਲਦੀ ਆ। ਹਾਂਜੀ। ਹੈਪੀਨੈਸ ਹਾਰਮੋਨਸ, ਡੋਪਾਮਾਈਨ, ਸੈਰੋਟੋਨਿਨ, ਇਹ ਰਿਲੀਜ਼ ਹੁੰਦੇ ਆ ਖਾਣ ਨਾਲ। ਜੀ। ਵਿਟਾਮਿਨਸ ਤਾਂ ਖਾਂਦੇ ਰਹਿੰਦੇ ਹੋ ਤੁਸੀਂ? ਵਿਟਾਮਿਨਸ ਡੇਲੀ ਲੈ। ਟੈਸਟ ਵੀ ਅੱਜ ਤੁਹਾਡੇ ਚੈੱਕ ਕੀਤੇ ਸੀਗੇ। ਹਾਂਜੀ। ਤੁਹਾਡਾ ਆਇਰਨ 96 ਆ, ਹੈਮੋਗਲੋਬਿਨ 14.6 ਆ, ਜੀ। ਸੋ ਸਾਰੇ ਪੈਰਾਮੀਟਰ, ਈਵਨ ਤੁਹਾਡਾ ਵਿਟਾਮਿਨ ਡੀ ਵੀ 23.7 ਆ, ਜਿਹੜਾ ਕਿ ਸਰਜਰੀ ਦੇ ਟਾਈਮ ਤੇ ਇਟ ਵਾਸ ਅਰਾਊਂਡ 6। ਹਾਂਜੀ। ਸੋ ਵਿਟਾਮਿਨ ਡੀ ਐਕਚੁਅਲੀ ਆਪਣਾ ਸਾਰਿਆਂ ਦਾ ਹੀ ਘੱਟ ਆ, ਪਰ ਖਾਂਦੇ ਰਹੋ ਵਿਟਾਮਿਨ ਡੀ। ਤੁਸੀਂ ਕਹਿੰਦਾ 3 ਮਹੀਨੇ ਸ਼ੂਗਰ ਖਾਣਾ। ਵਾਸ ਐਟ ਬਾਰਡਰਲਾਈਨ 6.5 ਯਾ ਸੀ, ਸ਼ੂਗਰ ਨਾਓ ਇਟ ਵਾਸ 4.6 ਹੈ ਨਾ। 4.5 ਯਾ or 6। ਅੱਛਾ, ਹੁਣ ਇਹ ਹੈ ਕਿ ਦੋ ਚਾਰ ਚੀਜ਼ਾਂ ਧਿਆਨ ਰੱਖਣਾ ਕਿ ਮਸਲ ਵੇਸਟਿੰਗ ਨਹੀਂ ਹੋਣੀ ਚਾਹੀਦੀ। ਠੀਕ ਹੈ ਵਰਜਿਸ਼ ਕਰਨੀ ਆ, ਜੀ। ਮਸਲ ਟੋਨ ਅਪ ਕਰਨ ਲਈ ਜਿਮ ਜਾਂ ਘਰੇ ਹੀ ਮਸਲ ਟ੍ਰੇਨਿੰਗ, ਜਿਵੇਂ ਕੋਈ ਪੁਸ਼ ਅਪ, ਸਿਟ ਠੀਕ ਅਪ। ਠੀਕ ਹੈ ਦੂਸਰਾ, ਵਿਟਾਮਿਨ ਰੈਗੂਲਰ, ਜੀ। ਟੈਸਟ ਰੈਗੂਲਰ, ਜੀ। ਤੇ ਡਾਈਟ ਖਾਣ ਵੇਲੇ ਹਮੇਸ਼ਾ ਧਿਆਨ ਰੱਖੋ ਵੀ ਰੋਟੀਆਂ ਘੱਟ, ਚਾਵਲ ਘੱਟ, ਜੀ। ਦਾਲ, ਸਬਜ਼ੀ, ਦਹੀਂ, ਸੈਲਡ। ਅੱਛਾ, ਐਵਰੀ 2-3 ਆਵਰਸ ਜਦੋਂ ਵੀ ਭੁੱਖ ਲੱਗੇ ਫਿਰ ਜੀ, ਫਰੂਟ ਖਾ ਲਓ। ਫਿਰ ਭਾਵੇਂ ਦਿਨ 'ਚ 4-5-6 ਵਾਰੀ ਫਰੂਟ ਖਾ ਲਓ। ਜੀ। ਇਹ ਨਹੀਂ ਗਾ ਕਿ ਆਪਾਂ ਜ਼ਿਆਦਾ ਦੇਰ ਭੁੱਖੇ ਨਹੀਂ ਰਹਿਣਾ। ਹਾਂਜੀ। ਸੋ ਫਰੀਕੁਐਂਟ ਸਮਾਲ ਮੀਲਸ। ਜੀ। ਬਾਕੀ ਸ਼ੂਗਰਸ ਤੇ ਰੋਟੀਆਂ ਚਾਵਲ ਘੱਟ। ਜੀ। ਸਬਜ਼ੀ ਦਾ ਕੋਈ ਲਿਮਿਟ ਨਹੀਂ, ਪੂਰਾ ਤਸੱਲੀ ਨਾਲ ਆਪਾਂ ਖਾ ਸਕਦੇ ਹਾਂ ਤੁਸੀਂ। ਠੀਕ। ਤੇ ਐਲਕੋਹਲ ਦਾ ਕੀ ਐਕਸਪੀਰੀਅੰਸ ਆ? ਚੱਲਦਾ ਥੋੜਾ ਠੀਕ ਹੈ ਬਹੁਤਾ ਜੀ। ਡਰਿੰਕ ਹਾਂਜੀ ਡਰੂਕ ਲਾ ਲੈਂਦੇ ਹੋ? ਹਾਂਜੀ, ਕੈਨੇਡਾ ਦੇ ਵਿੱਚ ਤੇ ਚਲੋ ਇਹ ਵੀਕਐਂਡ ਤੇ ਹੁੰਦਾ, ਪਰ ਇੱਥੇ ਅੱਛਾ, ਜਦੋਂ ਇੱਥੇ ਡੇਲੀ ਹੋ ਜਾਂਦਾ? ਇੱਥੇ ਡੇਲੀ। ਜਦੋਂ ਤੁਹਾਡਾ ਭਾਰ ਘਟ ਗਿਆ, ਜੀ। ਫਿਰ ਥੋੜੀ ਅਲਕੋਹਲ ਨਾਲ ਹੀ ਹਾਂਜੀ, ਹੁਣ ਇਹ ਜਿੱਥੇ ਤੁਹਾਡਾ ਅੱਗੇ ਕੰਮ ਸੈੱਟ ਹੋ ਜਾਂਦਾ। 5-7 ਪੈਗ ਜਿਵੇਂ 2-3 ਨੇ ਕੰਮ 2 ਹੋ ਦਿਨ ਜਾਂਦਾ। ਹੋ ਜਾਂਦਾ, ਬਟ ਤੁਹਾਨੂੰ ਇਹ ਗੱਲ ਨੂੰ ਸਮਝਣਾ ਪੈਂਦਾ, ਹਾਂਜੀ। ਕਿਉਂਕਿ 5-7 ਫਿਰ ਲਾਉਣ ਲੱਗ ਗਏ, ਫਿਰ ਤਾਂ ਐਡਿਕਸ਼ਨ 'ਚ ਚਲੇ ਜੀ ਜਾਵਾਂਗੇ। ਜੀ। ਹੁਣ ਥੋੜੀ ਨਾਲ ਹੀ ਆਪਣਾ ਕੰਮ ਸੈੱਟ ਹੋ ਜਾਂਦਾ, ਤਾਂ ਥੋੜੇ ਤੇ ਸੈੱਟ ਰੱਖੋ। ਠੀਕ ਹੈ ਜੀ। ਵੈਸੇ ਮੈਂ ਤਾਂ ਕਹਿੰਦਾ ਵੀ ਇਹਦਾ ਫਾਇਦਾ ਹੀ ਨਹੀਂ ਹੈ ਬਿਲਕੁਲ, ਬਿਲਕੁਲ ਬਟ ਸਟਿਲ ਆਫ ਐਂਡ ਔਨ ਜੇ ਕਿਤੇ ਤੁਸੀਂ ਕਿਤੇ ਹਾਂਜੀ, ਪਾਰਟੀ ਬੈਠੇ ਹੋ, ਥੋੜਾ ਸੋਸ਼ਲ ਬਹੁਤਾ ਉਹ ਕਰਨ ਲਈ ਥੋੜਾ ਐਲਕੋਹਲ ਦੀ ਐਡਿਕਸ਼ਨ ਹੋ ਸਕਦੀ ਆ ਜੇ ਜ਼ਿਆਦਾ ਪੀਣ ਲੱਗ ਜੀ ਜੀ ਆਪਾਂ, then ਜੀ you can mess up everything ਜੀ। including the surgery। ਠੀਕ।